अब्दुल हमीद ने अनेक ही पैटर्न टैंकों की जड़े आ पाकिस्तान के वो तबाह किए सन। माण वाली गल है कि साढ़े ही इलाके का शहीद अब्दुल हमीद ये टैंक जी तस्वीर टैंक दियाँ दिखाइया है कैमरामैन ये टैंक पैटर्न टैंक आ जिहड़ा सन 1952 दे विच अमरीका फौज वालों जिहड़ा आ तैयार किया गया सीगा अपनी जंग दे विच वरतन लई जां कोई गोली मारिया जिहड़ा वा इन्हां दा नुकसान नहीं सी हुंदा सगों गोला बुड़क के जिहड़ा वा दूर इन्हां तों जा डिगदा सी ते इह जो मेरे मगर तुसीं टैंक दियाँ तस्वीर देख रहे जे इस नूं पैटर्न टैंक कहिंदे ने। 1961 अमरीका फौज तो पाकिस्तान ने जिहड़े टैंक आ पैटर्न टैंक आ उन्हां नूं खरीदिया सन 1965 दे विच जदों जंग हुंदी आ तां इही पैटर्न टैंक आ जिहड़े आ इन्हां दा इस्तेमाल जिहड़ा आ भारतीय जंग दे लई जिहड़ा आ कीता गया सीगा। अच्छा वीर जी दस्सिया जांदा कि किन्ने कु जिहड़े टैंक आ उह इन्हां वल्लों तबाह कीते गए सन ते किहड़े जज्बे दे नाल उदों जंग लड़ी गई सी। सो देखो भी जिहड़ी भारतीय फौज सी ना एक बार तां उन्हां नूं हत्थां पैरां दी पै गई सीगी जदों अब्दुल हमीद जी फिर अगे आए थोड़ा जा हौसला अफजाई जी लोगों ने भी की फिर जरा जज्बे के नाल जी भारतीय फौज लड़ी सी। अच्छा वीर जी दस्या जाता है कि सुन के आया कि इतों जोड़े लोग सन फिर उन्होंने भी जी फौज के नाल जी पूरी मदद की। सो देखो ये पंजाब है वीर जी साढ़े पंजाब के साढ़े पंजाबीयत साढ़े खून के अजिहा जज्बा हैगा भी जदों कोई पंजाब से जे देश से भीड़ पैंदी आ तां सिर्फ एक सूबा पंजाब है जिहड़ा सब तो पहला खड़ा हुंदा है। नैक्सट पंजाब देख रहे जे तो जदों 1965 की जंग का गल आउंदी आ तां सब तो पहला खेमकरन सैक्टर का नाम आउंदा क्योंकि इत्थों दे अब्दुल हमीद ने अजिहे जज्बे दे नाल उदों लड़ाई की कि दुश्मनों के मूँह मोड़ दिते दंद खट्टे किए तो ये जो मेरे मगर तुसीं टैंक दियां तस्वीर देख रहे जे इस नूं पैटर्न टैंक कहिंदे ने ते अब्दुल हमीद ने अनेक ही पैटर्न टैंकों की जिहड़े आ पाकिस्तान के वह तबाह किए सन ते ये टैंक वो सन जिन्हां दे उपर गोला जां कोई गोली मारिया जिहड़ा वा इन्हां दा नुकसान नहीं सी हुंदा सगों गोला बुड़क के जिहड़ा वा दूर इन्हां तों जा डिगदा सी। ज़्यादा जानकारी दे रही साढ़े नाल इत्थे वीर जुड़े हुए ने उहनां दे नाल गल्लबात करांगे पहला स्वागत करदे स्वागत है वीर जी साडे चैनल दे उपर। सब तो पहला जी तुहाडा धन्नवाद तुसीं साढ़े जिहड़े सैक्टर खेम करन दे जिहड़े आ पिंड चीमा दे विच शहीद जिहड़ा उहनां दी स्मारक दे उत्ते पुज्जे जो। सो ये एक वड्डी जिहड़ी आ साडे लई जिहड़ी आ माण वाली गल है कि साढ़े ही इलाके का शहीद अब्दुल हमीद ये टैंक जिहड़ियां तुसीं तस्वीर टैंक दियाँ दिखाइया है कैमरामैन नूं ये टैंक पैटर्न टैंक आ जिहड़ा सन 1952 दे विच अमरीका फौज वालों जिहड़ा आ तैयार किया गया सीगा अपनी जंग दे विच वरतन लई। 1961 दे विच अमरीका फौज तो पाकिस्तान ने जिहड़े टैंक आ पैटर्न टैंक आ उहनां नूं खरीदिया ते फिर जिहड़ा पाकिस्तान नूं दे दित्ता ते सन 1965 दे विच जदों जंग हुंदी आ तां इही पैटर्न टैंक आ जिहड़े आ इन्हां दा इस्तेमाल जिहड़ा आ भारतीय जंग दे लई जिहड़ा आ कीता गया सीगा। सो साढ़े जिहड़े शहीद ने अब्दुल हमीद जी उन्हां वल्लों इन्हां पैटर्न टैंकां नूं जिहड़ा निस्तो नबूद जिहड़ा उह कीता गया सी। अच्छा वीर जी दस्सिया जांदा कि किन्ने कु जिहड़े टैंक आ उह इन्हां वल्लों तबाह कीते गए सन ते किहड़े जज्बे दे नाल उदों जंग लड़ी गई सी। सो देखो भी जिहड़ी भारतीय फौज सी ना एक बार तो उन्होंने हत्थां पैरां दी पै गई सीगी जदों अब्दुल हमीद जी फिर अगे आए थोड़ा जा हौसला अफजाई जी लोगों ने भी की तो फिर जिहड़ा जज्बे दे नाल जिहड़ी भारतीय फौज लड़ी सीगी। सब तो वड्डा जिहड़ा जज्बा सीगा साढ़े अब्दुल हमीद जी सीगा अब्दुल हमीद जी दा सीगा जिन्हां ने करीब पाकिस्तान के 97 पैटर्न टैंक जिहड़े आ ਉਹ ਤਬਾਹ ਕੀਤੇ ਸੀਗੇ। ਵੀਰ ਜੀ ਹੋਰ ਵੀ ਗੱਲ ਤੁਹਾਨੂੰ ਬਰੀਕੀ ਦੇ ਨਾਲ ਦੱਸਣਾ ਚਾਹੂੰਗਾ ਵੀ ਜਦੋਂ ਪੈਟਰਨ ਟੈਂਕ ਦੇ ਉੱਤੇ ਕੋਈ ਗੋਲਾ ਜਾਂ ਕੋਈ ਬਰੂਦ ਦਾਗਦਾ ਸੀ ਨਾ ਤੇ ਉਹ ਇਹਦੇ ਉੱਤੇ ਲੱਗਦਾ ਨਹੀਂ ਸੀਗਾ। ਸੋ ਇਹ ਵੀ ਇੱਕ ਬੜੀ ਵੱਡੀ ਗੱਲ ਹੈ ਵੀ ਇਹ 97 ਟੈਂਕ ਕਿੱਦਾਂ ਨਿਸਤੋ ਨਬੂਦ ਕਰ ਦਿੱਤੇ ਗਏ। ਸੋ ਸਾਡੇ ਹੋਰ ਵੀ ਇੱਥੇ ਸ਼ਹੀਦਾਂ ਦੀਆਂ ਸਮਾਰਕਾਂ ਜਿਹੜੀਆਂ ਬਣੀਆਂ ਨੇ ਜਿਵੇਂ ਸ਼ਹੀਦ ਗੁਰਦਿਆਲ ਸਿੰਘ ਹੋਰ ਵੀ ਜਿਹੜੇ ਇੱਥੇ ਸ਼ਹੀਦ ਹੋਏ ਨੇ ਉਸ ਟਾਈਮ ਦੇ ਵਿੱਚ ਜਦੋਂ ਅਬਦੁਲ ਹਮੀਦ ਜੀ ਵੇਲੇ 1965 ਦੀ ਜੰਗ ਹੋਈ ਤਾਂ ਸਿਰਫ ਅਬਦੁਲ ਹਮੀਦ ਜੀ ਕਰਕੇ ਸਾਡਾ ਦੇਸ਼ ਜਿਹੜਾ 1965 ਦੀ ਜੰਗ ਜਿਹੜਾ ਪੂਰੇ ਜਜ਼ਬੇ ਦੇ ਨਾਲ ਲੜਿਆ ਸੀਗਾ। ਅੱਛਾ ਵੀਰ ਜੀ ਦੱਸਿਆ ਜਾਂਦਾ ਹੈ ਕਿ ਸੁਣਨ ਦੇ ਵਿੱਚ ਆਇਆ ਕਿ ਇੱਥੋਂ ਦੇ ਜਿਹੜੇ ਲੋਕ ਸਨ ਫਿਰ ਉਹਨਾਂ ਨੇ ਵੀ ਜਿਹੜੀ ਆ ਫੌਜ ਦੇ ਨਾਲ ਜਿਹੜੀ ਪੂਰੀ ਮਦਦ ਕੀਤੀ ਸੀ। ਸੋ ਦੇਖੋ ਇਹ ਪੰਜਾਬ ਆ ਵੀਰ ਜੀ ਸਾਡੇ ਪੰਜਾਬ ਦੇ ਵਿੱਚ ਸਾਡੇ ਪੰਜਾਬੀਅਤ ਦੇ ਵਿੱਚ ਸਾਡੇ ਖੂਨ ਦੇ ਵਿੱਚ ਅਜਿਹਾ ਜਜ਼ਬਾ ਹੈਗਾ ਹੈ ਵੀ ਜਦੋਂ ਕੋਈ ਪੰਜਾਬ 'ਤੇ ਜਾਂ ਸਾਡੇ ਦੇਸ਼ 'ਤੇ ਭੀੜ ਪੈਂਦੀ ਆ
ਤਾਂ ਸਿਰਫ ਇੱਕ ਸੂਬਾ ਪੰਜਾਬ ਆ ਜਿਹੜਾ ਸਭ ਤੋਂ ਪਹਿਲਾਂ ਖੜਾ ਹੁੰਦਾ ਹੈ। ਸੋ ਇਹ ਸਾਡੇ ਪੰਜਾਬ ਦੇ ਸੂਬੇ ਦੇ ਲੋਕ ਨੇ ਜਿਨ੍ਹਾਂ ਦੇ ਦੇਸ਼ ਪ੍ਰਤੀ ਜਿਹੜਾ ਆ ਉਹ ਜਿਹੜਾ ਲਹੂ ਆ ਉਹ ਕਣ ਕਣ ਦੇ ਵਿੱਚ ਅਸੀਂ ਜਿਹੜੇ ਆ ਉਹ ਜਿਹੜਾ ਸਾਡੇ ਲੂਈ ਕੰਡੇ ਖੜੇ ਹੋ ਜਾਂਦੇ ਆ ਜਦੋਂ ਸਾਡੇ ਪੰਜਾਬ ਜਾਂ ਸਾਡੇ ਭਾਰਤ ਦੇਸ਼ ਦੇ ਵਿਰੋਧੀ ਜਿਹੜੇ ਦੇਸ਼ ਆ ਸਾਡੇ ਨਾਲ ਜਿਹੜਾ ਸਾਨੂੰ ਜੰਗ ਦੀ ਲਲਕਾਰਦੇ ਨੇ। ਇਸ ਲਈ ਜਦੋਂ ਸਾਡੇ ਲੋਕ ਜਦੋਂ ਸੈਨਿਕਾਂ ਦੇ ਨਾਲ ਲੜੇ ਤਾਂ ਹੋਰ ਜਜ਼ਬਾ ਜਿਹੜਾ ਉਹ ਵੱਧ ਗਿਆ ਸੀਗਾ ਅਤੇ ਤਾਂ ਹੀ ਜਿਹੜੀ ਆ 1965 ਦੀ ਜੰਗ ਦੇ ਵਿੱਚ ਜਿਹੜੇ ਆ ਪਾਕਿਸਤਾਨ ਦੇ ਦੰਦ ਜਿਹੜੇ ਉਹ ਖੱਟੇ ਕੀਤੇ ਗਏ ਸੀ। ਅੱਛਾ ਵੀਰ ਜੀ, ਇਹ ਲੱਗਦਾ ਹੈ ਕਿ ਇੱਥੇ ਨਾ ਸਮਾਰਕ ਜਿਹੜੀ ਬਣੀ ਹੋਈ ਆ, ਸਫਾਈ ਸੇਵਕ ਵੀ ਆ, ਵਧੀਆ ਤਰੀਕੇ ਨਾਲ ਜਿਹੜੀ ਸਫਾਈ ਹੁੰਦੀ ਆ, ਇੱਥੇ ਦੇਸ਼ ਦੇ ਪ੍ਰਧਾਨ ਮੰਤਰੀ ਵੀ ਜਿਹੜੇ ਆ ਨਰਿੰਦਰ ਮੋਦੀ ਉਹ ਵੀ ਜਿਹੜੇ ਆ ਇੱਥੇ ਸ਼ਰਧਾ ਦੇ ਫੁੱਲ ਸ਼ਹੀਦ ਅਬਦੁਲ ਹਮੀਦ ਨੂੰ 2015 ਦੇ ਵਿੱਚ ਕਰਕੇ ਗਏ ਨੇ, ਪਰ ਕਿਤੇ ਇਹ ਘਾਟ ਜੀ ਨਹੀਂ ਲੱਗਦੀ ਕਿ ਕੋਈ ਇੱਥੇ ਇਤਿਹਾਸ ਦੱਸਣ ਵਾਸਤੇ ਜਿਹੜਾ ਵਾ ਕੋਈ ਆਦਮੀ ਮੌਜੂਦ ਨਹੀਂ ਹੈ? ਹਾਂ ਵੀਰ ਜੀ, ਇਹ ਗੱਲ ਤੁਹਾਡੀ ਬਿਲਕੁਲ 100% ਸੱਚ ਆ ਕਿ ਬੇਸ਼ੱਕ ਸਾਡੇ ਦੇਸ਼ ਦੇ ਜਿਹੜੀ ਆ ਸਰਕਾਰ ਆ, ਕੇਂਦਰ ਆ, ਪੰਜਾਬ ਆ, ਉਹਨਾਂ ਵੱਲੋਂ ਸਮਾਰਕਾਂ ਬਣਾ ਦਿੱਤੀਆਂ ਗਈਆਂ ਨੇ, ਸਫਾਈ ਲਈ ਬੇਸ਼ੱਕ ਕਰਮਚਾਰੀ ਰੱਖੇ ਗਏ ਨੇ, ਪਰ ਕੋਈ ਇਤਿਹਾਸ ਦੱਸਣ ਲਈ ਅਜਿਹਾ ਵਿਅਕਤੀ ਨਹੀਂ ਰੱਖਿਆ ਗਿਆ। ਕਿਉਂਕਿ ਦੇਖੋ, ਨੌਜਵਾਨ ਪੀੜ੍ਹੀ ਜਦੋਂ ਆਉਂਦੀ ਆ, ਕੁਝ ਲੋਕ ਤਾਂ ਫੋਟੋਆਂ ਕਰਾ ਕੇ ਭਾਅ ਜੀ ਕੁਛ ਆ ਬੋਰਡ ਨੂੰ ਪੜ੍ਹ ਕੇ ਚਲ ਜਾਂਦੇ ਨੇ। ਹੁਣ ਇਹ ਇੰਗਲਿਸ਼ ਦੇ ਵਿੱਚ ਬੋਰਡ ਲਿਖਿਆ ਗਿਆ ਹੈ, ਇਹ ਬੋਰਡ ਇੰਗਲਿਸ਼ ਦੇ ਵਿੱਚ ਲਿਖਿਆ ਹੋਇਆ ਹੈ, ਇਹਦੀ ਨੌਲੇਜ ਹੋ ਸਕਦਾ ਕਿਸੇ ਪੜ੍ਹੇ ਲਿਖੇ ਇਨਸਾਨ ਨੂੰ ਹੋਵੇ, ਠੀਕ ਆ, ਜਾਂ ਕੋਈ ਉਹ ਪੜ੍ਹ ਸਕੇ ਜਿਹੜਾ ਪੜ੍ਹਿਆ ਹੈ। ਹੁਣ ਜੇ ਇਹੀ ਬੋਰਡ ਕਿਤੇ ਪੰਜਾਬੀ ਦੇ ਵਿੱਚ ਲਿਖਿਆ ਹੁੰਦਾ ਤਾਂ ਸਾਡੇ ਲੋਕ ਇਹਨੂੰ ਪੂਰੇ ਤਰੀਕੇ ਦੇ ਨਾਲ ਵਧੀਆ ਨਾਲ ਪੜ੍ਹ ਸਕਦੇ ਸੀ, ਤਾਂ ਕਿ ਇਤਿਹਾਸ ਦਾ ਪਤਾ ਲੱਗ ਸਕਦਾ। ਜਾਂ ਫਿਰ ਸਾਡੇ ਜਿਹੜੀਆਂ ਸਰਕਾਰਾਂ ਨੇ ਜਿੱਥੇ ਸਮਾਰਕਾਂ ਨੂੰ ਸਾਂਭਿਆ ਹੋਇਆ ਹੈ, ਲੋੜ ਹੈ ਕਿ ਇੱਥੇ ਇੱਕ ਕੋਈ ਸਾਬਕਾ ਸੈਨਿਕ ਜਾਂ ਕੋਈ ਅਜਿਹਾ ਸੈਨਿਕ ਜਿਹਨੂੰ ਪੂਰੇ ਅਬਦੁਲ ਹਮੀਦ ਅਤੇ ਜਿਹੜੇ ਬਾਕੀ ਸਮਾਰਕਾਂ 'ਤੇ ਸ਼ਹੀਦ ਹੋਏ ਸਰਦਾਰ ਗੁਰਦਿਆਲ ਸਿੰਘ, ਹੋਰ ਵੀ ਅਜਿਹੇ ਜਿਹੜੇ ਸ਼ਖਸ ਨੇ, ਉਹਨਾਂ ਦੀਆਂ ਜਿਹੜੇ ਆ ਪੂਰਾ ਜਿਹੜਾ ਸ਼ਹੀਦੀ ਦਾ ਜਿਹੜਾ ਇਤਿਹਾਸ ਆ ਉਹ ਸਾਡੀ ਨੌਜਵਾਨ ਪੀੜ੍ਹੀ ਨੂੰ, ਸਾਡੇ ਲੋਕਾਂ ਨੂੰ ਜਿਹੜੇ ਇੱਥੇ ਸ਼ਰਧਾ ਦੇ ਫੁੱਲ ਭੇਟ ਕਰਨ ਆਉਂਦੇ ਨੇ, ਉਹਨਾਂ ਨੂੰ ਦੱਸਿਆ ਜਾ ਸਕੇ। ਸੋ ਇਹ ਵੀਰ ਸਨ ਜਿਨ੍ਹਾਂ ਨੇ ਜਿਹੜੀ ਆ ਪ੍ਰੋਪਰ ਜਿਹੜੀ ਜਾਣਕਾਰੀ ਆ ਇਸ ਸਮਾਰਕ ਬਾਰੇ ਦਿੱਤੀ। ਕਹਿੰਦੇ ਕਿ ਪਾਕਿਸਤਾਨ ਨੂੰ ਬੜਾ ਮਾਣ ਸੀ ਇਹਨਾਂ ਪੈਟਰਨ ਟੈਂਕਾਂ ਦੇ ਉੱਤੇ, ਪਾਕਿਸਤਾਨ ਨੂੰ ਇੰਨਾ ਮਾਣ ਸੀ ਕਿ ਕਹਿੰਦੇ ਸੀ ਕਿ ਅਸੀਂ ਇਹਨਾਂ ਪੈਟਰਨ ਟੈਂਕਾਂ ਦੇ ਸਿਰ ਦੇ ਉੱਪਰ ਸਭ ਤੋਂ ਵੱਡੇ ਟੈਂਕ ਮੰਨੇ ਗਏ ਸਨ ਉਦੋਂ, ਕਿ ਇਹ ਸਭ ਤੋਂ ਵੱਡੇ ਅਤੇ ਤਾਕਤਵਰ ਟੈਂਕ ਨੇ, ਪਰ ਇਹਨਾਂ ਦੇ ਵੀ ਦੰਦ ਖੱਟੇ ਭਾਰਤੀ ਸੈਨਿਕਾਂ ਵੱਲੋਂ ਕਰਨਾ ਖੇਮਕਰਨ ਸੈਕਟਰ ਦੇ ਵਿੱਚ ਇੱਕ ਵੱਡੀ ਗੱਲ ਹੈ। ਵੀਰ ਜੀ, ਦੱਸਣਾ ਚਾਹੂੰਗਾ, ਦੇਖੋ 97 ਟੈਂਕ ਤਾਂ ਜਿਹੜੇ ਨਿਸਤੋ ਨਮੂਦ ਕੀਤੇ ਗਏ ਆ, ਆ ਇੱਕ ਪਾਕਿਸਤਾਨ ਦੇ ਜਿਹੜਾ ਸਰਕਾਰ ਲਾ ਲਓ ਉਸ ਸਮੇਂ ਦੀ ਸਰਕਾਰ ਜਿਨ੍ਹਾਂ ਨੇ ਭਾਰਤ ਦੇ ਨਾਲ ਭਾਰਤ ਦੇ ਵਿਰੁੱਧ ਜਿਹੜੀ ਜੰਗ ਛੇੜੀ ਸੀਗੀ ਉਹਦਾ ਇੱਕ ਜਿਉਂਦਾ ਜਾਗਦਾ ਸਬੂਤ ਆ ਵੀ ਸਾਡੇ ਜਿਹੜੇ ਆ ਸ਼ਹੀਦ ਅਬਦੁਲ ਹਮੀਦ ਜੀ ਵੱਲੋਂ ਇਹ ਟੈਂਕ ਨੂੰ ਲੈ ਕੇ ਆਉਂਦਾ ਗਿਆ ਅਤੇ ਇਹ ਟੈਂਕ ਉਹਨਾਂ ਦੀ ਯਾਦਗਾਰੀ ਦੇ ਵਿੱਚ ਹੀ ਖੜਾਇਆ ਗਿਆ ਹੈ। ਇਹ ਦੰਦ ਖੱਟੇ ਜਿਹੜੇ ਪਾਕਿਸਤਾਨ ਦੇ 1965 ਦੇ ਵਿੱਚ ਕੀਤੇ ਸੀਗੇ ਉਹਦਾ ਇਹ ਜਿਉਂਦਾ ਜਾਗਦਾ ਸਬੂਤ ਹੈ। ਇਹ ਉਹ ਜਿਉਂਦਾ ਜਾਗਦਾ ਜਿਹੜਾ ਸਬੂਤ ਆ। ਸੋ ਲੋੜ ਇੱਥੇ ਇਹ ਵੀ ਆ ਕਿ ਜੇ ਹੋ ਸਕੇ ਤਾਂ ਸਰਕਾਰਾਂ ਨੂੰ ਇਹ ਜਿਹੜੇ ਬੋਰਡ ਆ ਉਹ ਪੰਜਾਬੀ ਵਿੱਚ ਵੀ ਕਰ ਦੇਣੇ ਚਾਹੀਦੇ ਆ, ਅਤੇ ਜਿਹੜੇ ਇੱਥੇ ਇਤਿਹਾਸ ਬਾਰੇ ਜਾਣਕਾਰੀ ਦੇਣ ਵਾਸਤੇ ਵੀ ਕੋਈ ਨਾ ਕੋਈ ਇੱਥੇ ਜ਼ਰੂਰ ਆਰਮੀ ਰਿਟਾਇਰ ਫੌਜੀ ਜਾਂ ਕੋਈ ਹੋਰ ਹੋਣਾ ਚਾਹੀਦਾ ਵਾ। ਤੁਹਾਡੇ ਤੱਕ ਵੀਡੀਓ ਲੈ ਕੇ ਆਏ, ਕਿਸ ਤਰ੍ਹਾਂ ਦੀ ਵੀਡੀਓ ਲੱਗੀ ਸ਼ੇਅਰ ਕਰਕੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਣਾ। ਧੰਨਵਾਦ।